ਆਟੋ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਤੇਜ਼ ਹਵਾਵਾਂ, ਪ੍ਰਚੰਡ ਹਨੇਰੀ ਤੇ ਕਾਲੇ ਬਾਦਲਾਂ ਨੇ ਅੰਮ੍ਰਿਤਸਰ ਦੇ ਵਿੱਚ ਕੀਤਾ ਘੁੱਪ ਹਨੇਰਾ ਤੇ ਫੇਰ ਦਿਖੀ ਥੋੜੀ ਜਿਹੀ ਰੋਸ਼ਨੀ। ਚੱਕਾ ਵੀ ਹੋਇਆ ਜਾਮ ਤੇ ਜਗੀਆਂ ਹੈਡਲਾਈਟਾਂ। ਇਹ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੌਣੇ 6 ਵਜੇ ਦੇ ਕਰੀਬ ਤੇਜ਼ ਹਵਾਵਾਂ ਤੇ ਕਾਲੇ ਬੱਦਲਾਂ ਨੇ ਲੋਕਾਂ ਨੂੰ ਆਪਣੇ ਵਾਹਨਾਂ ਦੀਆਂ ਲਾਈਟਾਂ ਜਗਾ ਕੇ ਸੜਕ ਤੇ ਜਾਣ ਲਈ ਮਜਬੂਰ ਕਰ ਦਿੱਤਾ। ਦੇਖਦੇ ਹੀ ਦੇਖਦੇ ਘੁੱਪ ਹਨੇਰਾ ਛਾ ਗਿਆ ਤੇ 20 ਮਿੰਟ ਦੇ ਬਾਅਦ ਫਿਰ ਥੋੜੀ ਜਿਹੀ ਰੋਸ਼ਨੀ ਦਿਖਾਈ ਦਿੱਤੀ। ਮੌਸਮ ਦਾ ਐਡੀ ਤੇਜ਼ੀ ਨਾਲ ਬਦਲਾਅ ਹੋਣਾ ਤੇ ਯਕਦਮ ਹਨੇਰੇ ਦਾ ਛਾ ਜਾਣਾ, ਚਾਰੇ ਪਾਸੇ ਘੁੱਪ ਹਨੇਰ ਹੋ ਜਾਣਾ, ਇਸ ਨੇ ਲੋਕਾਂ ਨੂੰ ਬੜੇ ਬੁਰੇ ਤਰ੍ਹਾਂ ਦੇ ਨਾਲ ਚਕਿਤ ਕਰ ਦਿੱਤਾ ਤੇ ਨਾਲ ਹੀ ਜਿਹੜੇ ਲੋਕ ਗੱਡੀਆਂ ਦੇ ਵਿੱਚ ਜਾ ਰਹੇ ਸਨ ਉਹਨਾਂ ਨੇ ਵੀ ਚੱਕਾ ਜਾਮ ਕਰ ਦਿੱਤਾ। ਗੱਡੀਆਂ ਜਿੱਥੇ ਸਨ ਉੱਥੇ ਹੀ ਥੰਮ ਗਈਆਂ ਤੇ ਫਿਰ ਕੀੜੀ ਵੀ ਚਾਲੇ ਹੈਡਲਾਈਟਾਂ ਜਗਾ ਕੇ ਗੱਡੀਆਂ ਨੇ ਰੇਂਗਣਾ ਸ਼ੁਰੂ ਕੀਤਾ। ਅੰਮ੍ਰਿਤਸਰ ਦਾ ਇਹੋ ਹੀ ਮੰਜ਼ਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਤੁਸੀਂ ਵੀਡੀਓ ਦੇ ਵਿੱਚ ਬੜੇ ਕਲੀਅਰ ਰੂਪ ਦੇ ਵਿੱਚ ਦੇਖ ਸਕਦੇ ਹੋ। ਫਿਰ ਮਿਲਾਂਗੇ ਅਗਲੀ ਰਿਪੋਰਟ ਦੇ ਵਿੱਚ। ਦੇਖਦੇ ਰਹੋ ਆਲ2 ਨਿਊਜ਼। Mangkal